ਤਰਨ ਤਾਰਨ ਦੇ ਗੁਰਦੁਆਰਾ ਸਾਹਿਬ ਵਿਖੇ ਇੱਕ ਲੜਕੀ ਬਿਨਾਂ ਤਲਾਕ ਦੇ ਦੂਸਰਾ ਵਿਆਹ ਕਰਵਾਉਣ ਜਾ ਰਹੀ ਸੀ, ਜਿਸ ਤੇ ਲੜਕੀ ਦੇ ਪਤੀ ਵੱਲੋਂ ਪੰਚਾਇਤ ਨਾਲ ਮੌਕੇ ਤੇ ਪਹੁੰਚ ਕੇ ਵਿਆਹ ਰੁਕਵਾ ਦਿੱਤਾ ਗਿਆ ਅਤੇ ਵਿਆਹ ਕਰਵਾਉਣ ਆਇਆ ਨਵਾਂ ਲਾੜਾ ਮੌਕੇ ਤੋਂ ਹੀ ਸਾਥੀਆਂ ਸਮੇਤ ਫਰਾਰ ਹੋ ਗਿਆ। ਨਵੇਂ ਲਾੜੇ ਦੇ ਮੌਕੇ ਤੋਂ ਫਰਾਰ ਹੋਣ ਤੋਂ ਬਾਅਦ ਲੜਕੀ ਦੇ ਮਾਪਿਆਂ ਅਤੇ ਉਸਦੇ ਪਤੀ ਦੇ ਮਾਪਿਆਂ ਵਿਚਕਾਰ ਜੰਮ ਕੇ ਬਹਿਸਬਾਜ਼ੀ ਹੋਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਪਤੀ ਨੇ ਕਿਹਾ ਹੈ ਕਿ ਲੜਕੀ ਦੀ ਮਾਂ ਉਸਦਾ ਘਰ ਵਸਣ ਨਹੀਂ ਦੇ ਰਹੀ ਹੈ ਅਤੇ ਉਹ ਪਹਿਲੇ ਤੋਂ ਹੀ ਆਪਣੇ ਕਿਸੇ ਹੋਰ ਜਾਣਕਾਰ ਦੇ ਨਾਲ ਲੜਕੀ ਦਾ ਦੂਸਰਾ ਵਿਆਹ ਕਰਵਾ ਰਹੀ ਹੈ। ਉਸਨੇ ਕਿਹਾ ਹੈ ਕਿ ਉਹਨਾਂ ਦਾ 1.5 ਸਾਲ ਦਾ ਬੱਚਾ ਵੀ ਹੈ। ਕੀ ਗੱਲਬਾਤ ਹੋਈ ਹੈ ਤੇ ਭਾਈ? ਮਹੀਨਾ ਕੋ 15 ਕੀ ਦਿਨ ਹੋਇਆ ਲੈ ਲੜਕੀ ਉਹਦਾ ਗੁੱਸੇ ਨਾਰਾਜ਼ ਹੋ ਕੇ ਘਰੋਂ ਆਈ ਹੈ ਤੇ ਇਹਦੀ ਮਾਂ ਸ਼ੁਰੂ ਤੋਂ ਇਦਾਂ ਕਰਦੀ ਰਹੀ ਹੈ। ਇਹ ਪਹਿਲਾਂ ਆ ਮੁੰਡਾ ਜਿਹੜਾ ਵੀ ਕੋਈ ਹੈਗਾ ਇਹਦੀ ਮਾਂ ਹੀ ਕਰਾਉਣ ਵਾਲੀ, ਇਹਦੇ ਪਿੱਛੇ ਇਹਦੀ ਗੱਲਬਾਤ ਇਹ ਸ਼ੁਰੂ ਤੋਂ ਚਾਹੁੰਦੀ ਕਿ ਉਹਦੇ ਬਾਅਦ ਆਵਾਂ ਮੁੰਡੇ ਦੇ, ਇਹ ਘਰੇ ਵੀ ਲੈ ਕੇ ਆਈ ਆ ਤੇ ਹੁਣ ਇਹਨੇ 15 ਦਿਨਾਂ 'ਚ ਵੇਖ ਉੱਥੋਂ ਆਈ ਆ ਤੇ ਵਿਆਹ ਧਰਤਾ ਵਾ। ਦੱਸਿਆ ਨਾ ਪੁੱਛਿਆ ਸਾਨੂੰ ਕੋਈ ਖਬਰ ਨਹੀਂ ਆ ਉਹਦੇ ਚਾਣ ਕੇ। ਹਾਂਜੀ 2.5 ਸਾਲ ਹੋ ਗਏ ਭਾਜੀ। ਕੁੜੀ ਵੱਲ ਕਹਿੰਦਾ ਕਿ ਜਿਹੜਾ ਪੰਚਾਇਤ ਵਿੱਚ ਚਲਾ ਉਹ ਹੋਇਆ ਵਾ ਉਹ ਭਾਜੀ ਤਲਾਕ ਨਹੀਂ ਹੋਇਆ। ਕੀ ਹੋਇਆ ਉਹ? ਉਹ ਇਹ ਮੁੰਡਾ ਛੱਡ ਕੇ ਛੱਡ ਭੱਜਦੀ ਸੀ, ਮੁੰਡਾ ਖੜਦੀ ਸੀ ਤੇ ਉਹ ਸਰਪੰਚ ਨੇ ਲਿਖਤਾ ਕਿ ਤੂੰ ਆਪਣੀ ਮਰਜ਼ੀ ਨਾਲ ਜਾਣਾ ਚਾਹੁੰਦੀ ਘਰੇ ਉਦਾਂ, ਕਹਿੰਦੀ ਪੇਕੇ ਘਰੇ ਰਹਿਣਾ ਮੈਂ ਤੇ ਸਰਪੰਚ ਨੇ ਉਹਦਾ ਲਿਖ ਕੇ ਦਿੱਤਾ ਕਿ ਤੂੰ ਜਾ ਸਕਦੀ ਆ ਪਰ ਮੁੰਡਾ ਇਹਨਾਂ ਤੋਂ ਛੱਡ ਕੇ ਜਾ ਸਕਦੀ, ਉਹ ਲਿਖ ਕੇ ਦਿੱਤਾ ਸੀ ਬਸ। ਅੱਜ ਵਿਆਹ ਮੰਗ ਕੇ ਉਹ ਕਰਦੇ ਆ ਕਿ ਮੈਂ ਖੜਨਾ ਚਾਹੁੰਦਾ ਮੁੰਡੇ ਦੀ ਮਾਂ ਨੂੰ ਤੇ ਆਪਣੀ ਘਰ ਦੀ ਕਰਨਾ ਚਾਹੁੰਦਾ ਕਿ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਿਉਂਕਿ ਪਹਿਲਾਂ ਵੀ ਮੌਜੂਦਾ ਮੇਰੇ ਘਰੇ ਆ ਚੁੱਕਾ ਉਹ ਬਹਾਨੇ ਆਨੇ ਬਹਾਨੇ ਇਹਦੀ ਮਾਂ ਲੈ ਕੇ ਆਉਂਦੀ ਰਹੀ ਆ। ਜਿਹੜਾ ਨਵਾਂ ਮੁੰਡਾ ਵਿਆਹ ਕਰਨਾ ਉਹਨੂੰ ਪਤਾ ਹੈ ਕੀ ਤੁਹਾਡੇ ਦੇ? ਹਾਂਜੀ ਹਾਂਜੀ ਪਤਾ ਹੈ, ਸਾਡੇ ਘਰੇ ਇਹਦੀ ਮਾਂ ਦੇ ਇਹਦਾ ਭਰਾ ਖੁਦ ਘੱਲਦੇ ਰਹੇ ਭੈਣਾਂ ਇਹਦੀਆਂ ਵੀ, ਇਹ ਜ਼ਰੂਰੀ ਮੇਰੇ ਇਹਦੇ ਖਿਲਾਫ ਬਹੁਤ ਕਾਰਵਾਈ ਕੀਤੀ ਜਾਵੇ। ਉੱਧਰ ਦੂਸਰੇ ਪਾਸੇ ਲੜਕੀ ਨੇ ਆਰੋਪ ਲਗਾਇਆ ਹੈ ਕਿ ਉਸਦਾ ਪਹਿਲਾ ਪਤੀ ਨਸ਼ੇਦਾਤੀ ਸੀ ਅਤੇ ਉਹ ਉਸਦੇ ਨਾਲ ਰਹਿਣਾ ਨਹੀਂ ਚਾਹੁੰਦੀ। ਉਸਨੇ ਦੱਸਿਆ ਕਿ ਉਸਨੇ ਆਪਣਾ 1.5 ਸਾਲ ਦਾ ਬੱਚਾ ਵੀ ਪਤੀ ਦੇ ਕੋਲ ਹੀ ਛੱਡਿਆ ਹੈ। ਮਨਪ੍ਰੀਤ ਮੇਰੇ ਗੱਲ ਸੁਣਾ, ਇਹਨਾਂ ਤਲਾਕ ਲਿਖਿਆ ਵਾ, ਇਹਨਾਂ ਤਲਾਕ ਲਿਖ ਕੇ ਦਿੱਤਾ ਠੀਕ ਆ ਤੇ ਇਹਨਾਂ ਮੁੰਡਾ ਵੀ ਮੇਰੇ ਤੋਂ ਅਲੱਗ ਕੀਤਾ ਰਿਹਾ, 2 ਦਿਨ ਮੁੰਡਾ ਅਲੱਗ ਕੀਤਾ ਰਿਹਾ ਇਹਨਾਂ ਮੇਰੇ ਤੋਂ ਠੀਕ ਆ। ਚੋਰੀ ਟੀਕੇ ਲਾਉਂਦਾ ਰਿਹਾ ਵਾ, ਅੰਦਰ ਜਾ ਕੇ ਚੋਰੀ ਟੀਕੇ ਲਾਉਂਦਾ ਰਿਹਾ, ਫਿਰ ਇਹਨਾਂ ਕੁੱਟਿਆ ਮਾਰਿਆ ਵੀ ਆ ਮੈਨੂੰ ਤੇ ਤੁਹਾਨੂੰ ਪਤਾ ਸਮੈਕ ਵੀ ਪੀਂਦਾ, ਸਮੈਕ ਵੀ ਪੀਂਦਾ ਵੇਚ ਜੌਲੀ ਆ ਪਿੰਡ ਇਹਨਾਂ ਦਾ। ਸਾਡੇ ਪਿੰਡ ਦੇ ਸਰਪੰਚ ਨੇ ਲਿਖਿਆ ਵਾ ਕਹਿੰਦਾ ਜਿੱਥੇ ਮਰਜ਼ੀ ਬਹਿ ਸਕਦੀ ਆ, ਇਹਨੇ ਆਪ ਖੁਦ ਮੁੰਡੇ ਨੇ ਸਾਣ ਕਿਤੇ ਕਹਿੰਦਾ ਮੈਂ ਨਹੀਂ ਰੱਖਣਾ, ਤੂੰ ਜਿੱਥੇ ਮਰਜ਼ੀ ਬਹਿ ਸਕਦੀ ਆ। ਤੀਜੇ ਕੁ ਦਿਨ ਆ ਜਾਂਦੀ ਇਹ ਸੱਸੇ ਦੀ ਕਹਿੰਦੀ ਵੀ ਮੈਂ ਝੋਲਾ ਚੁੱਕ ਰੱਖਣੀ ਨੀਗੀ, ਪੁੱਠਿਆਂ ਪੈਰਾਂ ਵਾਲੀ ਹੈ। ਹੁਣ ਇਹ ਕਿਸ ਤਰ੍ਹਾਂ ਦਬਦਾ ਲੈ ਕੇ ਆ ਗਿਆ ਸੀ ਦੂਸਰੇ ਥਾਂ ਕਰਦੇ? ਆਵੇ ਸਰਪੰਚ ਆਇਆ ਇਹਨਾਂ ਦੇ ਪਿੰਡ ਦਾ, ਇਹਨੇ ਆਉਂਦੇ ਕਿਆ ਮੈਂ ਕਿਹਾ ਕਿ ਮੁੰਡਾ ਦੇ ਦਿਓ ਪੁੱਛਾ ਲੈ, ਨਹੀਂ ਅਸੀਂ ਕਿਤੇ ਪਾਉਂਦੇ, ਮੁੰਡਾ ਹੀ ਤਾਂ ਸਿਰ ਤੇ ਕੱਟ ਲੈਂਦੀ, ਇਹਨਾਂ ਮੁੰਡਾ ਮੱਥੇ ਨਹੀਂ ਲਾਇਆ, ਕਹਿੰਦੇ ਮੁੰਡਾ ਮੱਥੇ ਨਹੀਂ ਲਾਉਣਾ। ਹਾਂ ਬੜਾ ਕਰਦੇ ਰਹੇ, ਅੱਜ ਅਸੀਂ ਵਿਆਹ ਕਰਨ ਲੱਗੇ ਤਾਂ ਲੈ ਕੇ ਆ ਗਏ ਪੁਲਿਸ। ਕਿੰਨੇ ਦਿਨ ਪਹਿਲੇ ਤਲਾਕ ਹੋਇਆ ਤੁਹਾਡਾ? ਹੈ ਤਲਾਕ ਨੂੰ ਮਹੀਨੇ ਦੋ ਚੱਲੇ ਬੱਚਾ ਵੀ ਹੈਗਾ ਸੀ? ਬੱਚਾ ਹੈਗਾ ਤਾਂ ਦਿੱਤਾ ਹੀ ਨਹੀਂ, ਤਾਂ ਹੁਣ ਤਾਂ ਸਰਪੰਚਾਂ ਨੇ ਲਿਖ ਦਿੱਤਾ ਵਾ ਟੀਵੀ ਇਹਨੂੰ ਬੜੇ ਤਾਂ ਟੀਵੀ ਆਪਣੀ ਮੈਂ ਕੁੜੀ ਨੂੰ ਕਰਕੇ ਬਿਮਾਰ ਕਰਨਾ। ਮਾਮਲੇ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪੁੱਜੀ ਥਾਣਾ ਸਿਟੀ ਤਰਨਤਾਰਨ ਦੀ ਪੁਲਿਸ ਨੇ ਲੜਕੀ ਨੂੰ ਹਿਰਾਸਤ ਵਿੱਚ ਲੈ ਕੇ ਕਾਰਵਾਈ ਆਰੰਭ ਕਰ ਦਿੱਤੀ ਹੈ। ਇਹ ਸਾਡੇ ਕੋਲ ਮਾਮਲਾ ਆਇਆ ਜੀ, ਇੱਕ ਦਰਖਾਸਤ ਸਾਡੇ ਕੋਲ ਆਈ ਹੈ ਜੀ ਮੰਗਲ ਸਿੰਘ ਪੁੱਤਰ ਜਗੀਰ ਸਿੰਘ ਜੌਲ ਰਾਜੂ ਸਿੰਘ ਤੋਂ, ਉਹਨਾਂ ਦੀ ਜਿਹੜੀ ਵਾਈਫ ਹੈ ਮਨਪ੍ਰੀਤ ਕੌਰ ਉਹ ਦੂਸਰਾ ਵਿਆਹ ਕਰਾਉਣ ਜਾ ਰਹੀ ਸੀ। ਜਦੋਂ ਅਸੀਂ ਮੌਕੇ ਤੇ ਪਹੁੰਚੇ ਤਾਂ ਜਿਹੜਾ ਵਿਆਹ ਵਾਲਾ ਲੜਕਾ ਸੀ ਉਹ ਮੌਕੇ ਤੋਂ ਭੱਜ ਗਿਆ ਤੇ ਜਿਹੜੀ ਲੜਕੀ ਸੀ ਉਹ ਵਿਆਹ ਕਰਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਉਹਨੂੰ ਅਸੀਂ ਜਾ ਕੇ ਲਿਆਏ। ਅਸੀਂ ਇਹਦੇ ਤਹਿਤ ਜੀ ਜੁਰਮ ਅੰਡਰ ਸੈਕਸ਼ਨ 494-511 IPC ਤਹਿਤ ਇੱਕ ਰਿਪਟ ਰੋਜ਼ਨਾਮਚਾ ਦਰਜ ਕੀਤੀ ਹੈ ਕਿ ਉਹ ਆਪਣੀ ਜਿਹੜੀ ਆ ਚਾਰਾਜੋਈ ਮਾਨਯੋਗ ਅਦਾਲਤ ਵਿੱਚ ਕਰਨ ਵਿੱਚ ਦੱਸਿਆ ਜਾ ਰਿਹਾ ਜੀ। ਅੱਜ ਤੋਂ 15-20 ਦਿਨ ਪਹਿਲਾਂ ਇਹਨਾਂ ਨੇ ਇੱਕ ਜਿਹੜੀ ਸੀ ਪੰਚਾਇਤ ਦੇ ਵਿੱਚ ਨਿਯੁਕਤ ਕੀਤੀ ਸੀ ਜਿਹਦੇ ਵਿੱਚ ਉਹਨੇ ਲੜਕੀ ਨੇ ਕਿਹਾ ਕਿ ਜਿਹੜਾ ਮੰਗਲ ਸਿੰਘ ਆ ਉਹ ਬਿਮਾਰ ਰਹਿੰਦਾ ਤੇ ਮੈਂ ਉਹਦੇ ਨਾਲ ਨਹੀਂ ਰਹਿਣਾ ਚਾਹੁੰਦੀ ਤੇ ਮੈਂ ਤਲਾਕ ਲੈਣਾ ਚਾਹੁੰਦੀ। ਤਰਨਤਾਰਨ ਤੋਂ ਅਮਨਦੀਪ ਮਚੰਦਾ ਦੀ ਰਿਪੋਰਟ। ਨਵੀਆਂ ਤੇ ਤਾਜ਼ਾ ਖਬਰਾਂ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ YouTube ਚੈਨਲ ਸਬਸਕ੍ਰਾਈਬ ਕਰੋ। ਸਾਂਝ ਟੀਵੀ ਤੇ ਸਿਰਫ ਖਬਰਾਂ ਜਾਣਨ ਦੇ ਲਈ ਨਹੀਂ, ਸੱਭਿਆਚਾਰਕ ਪ੍ਰੋਗਰਾਮ, ਖਾਸ ਮੁਲਾਕਾਤ ਦੇ ਵਿੱਚ ਸੋਸ਼ਲ ਇਸ਼ੂ, ਪੋਲੀਟੀਕਲ ਇਸ਼ੂ, ਇਹਨਾਂ ਸਾਰੇ ਇਸ਼ੂਜ਼ ਨੂੰ ਜਾਣਨ ਦੇ ਲਈ ਸਬਸਕ੍ਰਾਈਬ ਕਰੋ ਆਪਣਾ YouTube ਚੈਨਲ ਸਾਂਝ ਟੀਵੀ।